آج دا مقالے دا عنوان ہے ہندکو سرائی کی ایک جائزہ میں گزارش کرنی ہے جناب مشکور صابری سی کو تشریف لیاون تے اپنا مقالہ پیش کریں دوستو جڑا عنوان دیتا گیا میرا خیال ہے کہ میں اس نہ شاید انصاف نہ کر سکا لیکن کچھ تجویزاں پیش کر رہا چونکہ میں 1944 تو لے کے ہون تک زبان ادب اپنی زبان ادب ثقافت کے بارے کام کر رہا رسالہ بھی کر رہے ہیں تو عرض کر رہے ہیں کہ جدوں پاکستان بنیا ملک دو ٹوٹیاں میں تقسیم ہویا ایک مشرقی دوجا مغربی پاکستان بن گئے دونوں حصیاں دے مزاج ثقافت زبان تہذیب تقسیم دے نال ہی کراچی چ اکٹھے ہون والے قومی زبان دے تشخص واسطے ایک قرآن ایک نبی ایک رسول ایک خدا تے ایک زبان دا نعرہ لایا کہ پاکستان دی قومی زبان ایک ہوئے گی تو او اردو ہوئے گی مشرقی حصے والوں نے رولا پایا کہ ادھر اسی 7 کروڑ بنگالی بولن والے واسطے ہاں ادھر 4 صوبیاں دیاں 3 کروڑ لوکاں دیاں کسے حصے دے وچ بھی اردو زبان نہیں پائی گئی بنگالیاں دی تحریک نے زور پکڑیا تے جنرل یوب خان نے گولیاں مار مار کے کھلنا دا دریا خون نال رنگ دتا اسمبلی نے ملک دیاں دو قومی زباناں اردو تے بنگالی بنا دتیاں پر قومی پاکستان دے حصے وچ کسے سکول کسے کالج کسے دفتر وچ بنگالی زبان نو وسن نہ دتا باوجود کہ اتھے کسے دا تعارف تک نہیں کرایا گیا کہ بنگالی کی ہوندی ہے نتیجہ یہ ہویا کہ سانجھ ٹوٹ گئی تے ملک تے 2 ٹکڑے ہو گئے 60-62 سال دوا ہو گئے نے ملک بنیا نو اج تیکر پنجاب والیاں نو سندھی پشتو بلوچی دا کچھ پتہ نہیں اسی طرح سندھ سرحد بلوچستان ایک دوجے صوبیاں دیاں زباناں تو ناواقف نے اپنی زباناں اپنے سکولاں کالجاں دفتراں عدالتاں وچ نہیں بولیاں جا سکدیاں پنجاب دیاں عدالتاں وچ کوئی اجیا بندہ اردو انگریزی نہیں جانتا تے اپنی ماں بولی وچ گل کرتا ہے تے جج صاحب اس طرح گل پی جاندے نے جس طرح وہ کوفر بک رہا ہے زباناں نو تسلیم کرن واسطے انہاں نو اپنانا پیندا ہے اسی تے ایک دوجے دے صوبے دیاں زباناں تک اجے تک تسلیم نہیں کیتا مادری زبان مذہب تو زیادہ نیڑے ہوندی ہے اسی لئی اسی ایک دوجے دے سانجی نہیں ہون تک بن سکے یار لوکاں نے سندھی کہنا کیتا تے راجہ داہر دی اولاد نو ترجیح دیتی گریٹر سندھ دا نعرہ 1964 وچ سرائکی دا تعارف کرایا گیا پھر پٹھواری سندھی پشتو پھر پٹھواری سندھی اردو پشتو ڈوگری تے ہندکو کیوں جے ہندکو پشور ہزارہ ڈیرا اسماعیل خان کوہاٹ اکوڑا کٹک تے دوجے پہاڑی علاقیاں وچ سب تو زیادہ بولن والی سمجھی جانی والی زبان ہے ساڈیاں اپنی زباناں ساڈے نیڑے نہیں آن دتیاں جاندیاں ساڈے اپنے شاعر احمد علی سائیاں شاہ لطیف بٹائی وارث شاہ سچر سرمس بلے شاہ خواجہ فرید بابا فرید تے ہور اسی اپنی پاکستانی ثقافت دے نال نہیں جڑے ہوئے انہاں نوں اپنے نال شامل نہیں کرتے پئے انہاں نوں اپنے ادب دے وچ اپنے نصاب دے وچ شامل نہیں کرتے پئے اے او لوک نے اے ساڈے واسطے سب اجنبی نے جے انہاں نوں کراں گے تے نظریہ پاکستان دی نظریہ پاکستان نوں تکلیف ہون لگ پیندی ہے جذباتی فکر ہمیشہ قوماں نوں تباہ کر دیندی ہے آخر پاکستان دی قومی ثقافت دی حد کیڑی ہے یہ سوال کیتا جاندا ہے کہ کیوں میرے ملک دیاں قومی زباناں نوں زبان دا درجہ نہیں دتا جا رہا ہے ہن تکر ہندکو
ਪੰਜਾਬੀ, ਸਿੰਧੀ, ਬਲੋਚੀ, ਪਸ਼ਤੋ, ਸਰਾਇਕੀ, ਪਟਵਾਰੀ ਸਿਰਫ ਲਹਿਜੇ ਤਸੱਵਰ ਕੀਤੇ ਜਾਂਦੇ, ਬੋਲੀਆਂ ਨੇ, ਇਹ ਜ਼ਬਾਨ ਨਹੀਂ ਅੱਜ ਤੱਕ ਬਣ ਸਕੀਆਂ। ਜਿਹਨਾਂ ਦੀਆਂ ਕੋਈ ਗਰਾਮਰ ਹੋਵੇ, ਕੋਈ ਸਕ੍ਰਿਪਟ ਹੋਵੇ, ਅੱਜ ਤੱਕ ਹਿੰਦਕੋ ਦਾ ਕੋਈ ਸਕ੍ਰਿਪਟ ਨਹੀਂ, ਪੰਜਾਬੀ ਦਾ ਕੋਈ ਸਕ੍ਰਿਪਟ ਨਹੀਂ, ਉਹਨੂੰ ਉਰਦੂ ਦਾ ਸਕ੍ਰਿਪਟ ਅਪਣਾਉਣਾ ਪਿਆ। ਇੱਥੇ ਜ਼ਬਾਨਾਂ ਨੂੰ ਸਿਆਸੀ ਸ਼ਤਰੰਜ ਬਣਾ ਲਿਆ ਗਿਆ ਹੈ। ਇਸ ਦਾ ਕੋਈ ਇੰਤਜ਼ਾਮੀ ਢਾਂਚਾ ਨਹੀਂ, ਕੋਈ ਯੂਨਿਟ ਨਹੀਂ ਗੱਲ ਕਰਦਾ। ਪਸ਼ਤੋ ਹਿੰਦਕੋ ਦੀ ਤਕਸੀਮ, ਪੰਜਾਬ ਦੀ ਤਕਸੀਮ, ਸਿੰਧੀ, ਕਰਾਚੀ, ਉਰਦੂ ਦੇ ਝਗੜੇ ਸਿਰਫ ਇਸੇ ਲਈ ਕਿ ਮਾਦਰੀ ਜ਼ਬਾਨਾਂ ਇੱਕ ਦੂਜੇ ਦੇ ਨੇੜੇ ਨਹੀਂ ਆਉਣ ਦਿੱਤੀਆਂ ਜਾਂਦੀਆਂ। ਇਹ ਮੁਲਕ ਦਾ ਕੀਮਾ ਕਰ ਦਿਓ। ਇਹ ਸਵਾਲ ਨੂੰ ਸੋਚਣਾ ਪੈਂਦਾ ਹੈ ਕਿ ਮਰਕਜ਼ੀ ਮਹਿਕਮਾ ਤਾਲੀਮ ਅਤੇ ਮਰਕਜ਼ੀ ਮਹਿਕਮਾ ਸਕਾਫਤ ਕੀ ਕੰਮ ਕਰਦੇ ਨੇ, ਭਈ ਮੁਲਕ ਵਿੱਚ ਸਾਂਝ ਪੈਦਾ ਨਾ ਕੀਤੀ ਜਾਵੇ। ਮੁਲਕ ਦੀਆਂ ਆਪਣੀਆਂ ਜ਼ਬਾਨਾਂ ਨੂੰ ਕੌਮੀ ਜ਼ਬਾਨਾਂ ਬਣਾਉਣ ਵਾਸਤੇ ਮੁਲਕ ਦੇ ਇੱਕ ਦੂਜੇ ਇਲਾਕਿਆਂ ਵਿੱਚ ਉਹਨਾਂ ਦੇ ਬੱਚਿਆਂ ਲਈ ਸਕੂਲਾਂ, ਕਾਲਜਾਂ, ਦਫ਼ਤਰਾਂ, ਅਦਾਲਤਾਂ ਵਿੱਚ ਮੁਲਕ ਦੀਆਂ ਜ਼ਬਾਨਾਂ ਨੂੰ ਰਾਜ ਕਰਨ ਵਾਸਤੇ ਪਾਲਿਸੀਆਂ ਬਣਾਈਆਂ ਜਾਣ, ਤਾਂ ਜੇ ਪਤਾ ਚੱਲੇ ਕਿ ਪਾਕਿਸਤਾਨੀ ਸਕਾਫਤ ਦੀ ਹੱਦ ਕਿਹੜੀ ਹੈ। ਕਿਉਂ ਜੇ ਕੌਮੀ ਤਸ਼ਖਸ ਉਸ ਮੁਲਕ ਦੀ ਸਕਾਫਤ ਜ਼ਬਾਨਾਂ ਤੋਂ ਪਛਾਣਿਆ ਜਾਂਦਾ ਹੈ। ਸਿਆਸੀ ਆਜ਼ਾਦੀਆਂ ਕਿਸੇ ਮੁਲਕ ਦੀ ਕੌਮੀ ਤਸ਼ਖਸ ਦੇ ਬਗੈਰ ਬੇਮਾਨੀ ਹੁੰਦੀਆਂ ਨੇ। ਸਿਆਸੀ ਕਦਰਾਂ ਤਬਦੀਲ ਹੋ ਸਕਦੀਆਂ ਨੇ, ਪਰ ਸਕਾਫਤੀ ਵਿਰਸੇ ਕਦੀ ਵੀ ਤਕਸੀਮ ਨਹੀਂ ਕੀਤੇ ਜਾ ਸਕਦੇ। ਸਿਆਸੀ ਤਾਕਤਾਂ ਇਨਸਾਨੀ ਸੁਸਾਇਟੀਆਂ ਵਿੱਚ ਸੁਰਾਖ ਤਾਂ ਕਰ ਸਕਦੀਆਂ ਨੇ, ਪਰ ਕਿਸੇ ਕੌਮ ਨੂੰ ਉਹਨਾਂ ਦੀ ਸਕਾਫਤ, ਉਹਨਾਂ ਦੀ ਜ਼ਿੰਦਗੀ ਵੱਖ ਨਹੀਂ ਕਰ ਸਕਦੇ। ਇਹ ਤਾਂ ਉਹਨਾਂ ਦੀ ਇਹੀ ਚੀਜ਼ਾਂ ਜਿਹੜੀਆਂ ਹੁੰਦੀਆਂ, ਇਹ ਉਹਨਾਂ ਦੀ ਰੂਹ ਹੁੰਦੀ ਹੈ ਨੇ, ਅਤੇ ਰੂਹ ਨੂੰ ਮੌਤ ਨਹੀਂ ਆ ਸਕਦੀ, ਨਾ ਉਹਨੂੰ ਮੌਤ ਮਾਰ ਸਕਦੀ ਹੈ। ਗੰਦਾਰਾ ਹਿੰਦਕੋ ਇਸ ਮਿੱਟੀ ਦੇ ਖਮੀਰ ਤੋਂ ਉੱਠੇ ਨੇ, ਜੇ ਇਹ ਨਹੀਂ ਤਾਂ ਇਸ ਦੀ ਹਸਤੀ ਵੀ ਕੁਝ ਨਹੀਂ। ਇਸ ਤਰ੍ਹਾਂ ਜਿਉਂਦੀਆਂ ਜਾਗਦੀਆਂ ਤਸਵੀਰਾਂ ਅਸੀਂ ਸਾਰੇ ਹਾਂ, ਅਸੀਂ ਸਾਰੇ ਹਿੰਦਕੋ, ਹਜ਼ਾਰਾ, ਇਹਨਾਂ ਦੀਆਂ ਸਭ ਤਸਵੀਰਾਂ। ਅੱਜ ਮਹਿਸੂਸ ਹੁੰਦਾ ਹੈ ਕਿ ਸਾਮਰਾਜੀ ਗੁਮਾਸ਼ਤੇ ਆਪਣੀ ਸ਼ਖਸੀਅਤ ਨੂੰ ਬਰਕਰਾਰ ਰੱਖਣ ਵਾਸਤੇ ਸਾਡੀ ਅਸਲੀ ਜ਼ਬਾਨਾਂ ਅਤੇ ਅਸਲੀ ਸਕਾਫਤ ਨੂੰ ਅੱਗੇ ਵਧਣ ਨਹੀਂ ਦੇ ਰਹੇ, ਨਾ ਹੀ ਇਸ 'ਤੇ ਮੁਖਾਲਫਤ ਕਰ ਦਿੰਦੇ ਨੇ। ਸਾਡੀ ਆਪਣੀ ਤਹਿਜ਼ੀਬ, ਆਪਣੀ ਸਕਾਫਤ, ਆਪਣੀ ਜ਼ਬਾਨ ਤੋਂ ਵੱਖਰਾ ਕੀਤਾ ਜਾ ਰਿਹਾ ਹੈ। ਸਾਨੂੰ ਆਪਣੀ ਤਹਿਜ਼ੀਬ 'ਤੇ ਫਖਰ ਹੈ। ਹਿੰਦਕੋ ਜਿਉਂਦੀ ਹੈ ਤਾਂ ਸਦਾ ਜਿਉਂਦੀ ਰਹੇਗੀ। ਦੂਜੀ ਗੱਲ, ਹਿੰਦਕੋ ਆਪਣੇ ਲਫਜ਼ਾਂ, ਮੁਹਾਰਿਆਂ, ਤਹਿਜ਼ੀਬੀ ਅਤੇ ਸਕਾਫਤੀ ਵਿਰਾਸਤ 'ਤੇ ਦਾ ਅਜ਼ੀਮ ਕਲਾਸੀਕਲ ਸ਼ਾਇਰ, ਉਹਨਾਂ ਦੇ ਅਦੀਬਾਂ ਦਾ ਅਨਮੋਲ ਖਜ਼ਾਨਾ ਨਾਲ ਭਰੀ ਹੋਈ ਹੈ। ਇਹ ਇੰਨੀ ਅਮੀਰ ਜ਼ਬਾਨ ਹੈ ਕਿ ਦੁਨੀਆ ਦੀਆਂ ਵੱਡੀਆਂ ਜ਼ਬਾਨਾਂ ਨਾਲ ਮੁਕਾਬਲਾ ਕਰ ਸਕਦੀ ਹੈ। ਪਰ ਇਹ ਇੰਨੀ ਅਮੀਰ ਜ਼ਬਾਨ ਹੈ ਕਿ ਦੁਨੀਆ ਦੀਆਂ ਵੱਡੀਆਂ ਜ਼ਬਾਨਾਂ ਦੇ ਨਾਲ ਮੁਕਾਬਲਾ ਕਰ ਸਕਦੀ ਹੈ, ਪਰ ਆਪਣੇ ਅੰਦਰ ਹਿੰਦਕੋ ਬੜੀ ਨਿਮਾਣੀ ਜਿਹੀ ਲੱਗਦੀ ਹੈ। ਜਿਸ ਦੇ ਵਾਰਸ ਅੱਜ ਆਪ ਗੂੰਗੇ ਅਤੇ ਬੇਜ਼ਬਾਨੇ ਹੋ ਗਏ ਨੇ। ਅਸੀਂ ਇਸ ਜ਼ਬਾਨ ਦੇ ਕਈ ਲਫ਼ਜ਼ ਐਸੇ ਨੇ ਜਿਹੜੇ ਆਮ ਨਹੀਂ, ਇਸ ਲਈ ਕਿ ਇਸ ਜ਼ਬਾਨ ਦੀ ਆਪਣੀ ਕੋਈ ਲੁਗਾਤ ਮੌਜੂਦ ਨਹੀਂ। ਲੁਗਾਤ ਜਾਂ ਡਿਕਸ਼ਨਰੀ ਨਹੀਂ ਹੋਵੇਗੀ ਤਾਂ ਜ਼ਬਾਨ ਤੋਂ ਪੜ੍ਹਨ ਵਾਲੇ ਕਾਰੀ ਘੱਟ ਹੋਣਗੇ। ਹਿੰਦਕੋ ਕਰੋੜਾਂ ਲੋਕਾਂ ਦੀ ਜ਼ਬਾਨ ਹੈ, ਪਰ ਹਿੰਦਕੋ ਕਰੋੜਾਂ ਲੋਕਾਂ ਦੀ ਜ਼ਬਾਨ ਹੈ, ਪਰ ਇਹ ਜ਼ਬਾਨ ਉਹੀ ਜ਼ਬਾਨ ਕਾਮਯਾਬ ਹੁੰਦੀ ਹੈ ਜਿਸ ਦੇ ਨਾਲ ਮੁਫਾਦ ਜੁੜਿਆ ਹੋਵੇ। ਅੱਜ ਇਹ ਤਸੱਵਰ ਕੀਤਾ ਜਾਂਦਾ ਹੈ ਕਿ ਉਹੀ ਜ਼ਬਾਨ ਕਾਮਯਾਬ ਹੁੰਦੀ ਹੈ ਜਿਸ ਦੇ ਨਾਲ ਮੁਫਾਦ ਜੁੜਿਆ ਹੁੰਦਾ ਹੈ। ਅੰਗਰੇਜ਼ੀ ਅਤੇ ਉਰਦੂ ਦੇ ਲੋਕਾਂ ਨਾਲ ਮੁਲਾਜ਼ਮਤਾਂ ਮਿਲਦੀਆਂ ਨੇ, ਦਫ਼ਤਰਾਂ, ਅਦਾਲਤਾਂ ਅਤੇ ਰਿਸਰਚ ਦੀਆਂ ਜ਼ਬਾਨਾਂ ਬਣ ਗਈਆਂ ਨੇ, ਪਰ ਸਾਡੀਆਂ ਆਪਣੀ ਕੌਮਾਂ ਜ਼ਬਾਨਾਂ ਇਸ ਲਈ ਮਾਰ ਖਾ ਰਹੀਆਂ ਨੇ ਕਿ ਇਹ ਇਸ ਦੇ ਨਾਲ ਕੋਈ ਸਰਕਾਰੀ ਸਰਪ੍ਰਸਤੀ ਨਹੀਂ ਹੁੰਦੀ। ਜ਼ਬਾਨ ਗਲੀਆਂ ਬਾਜ਼ਾਰਾਂ ਵਿੱਚ ਹੋ ਸਕਦੀ ਹੈ, ਪਰ ਤਾਲੀਮੀ ਅਤੇ ਸਾਇੰਸੀ ਜ਼ਬਾਨ ਹੁਣ ਤੱਕ ਨਹੀਂ ਬਣ ਸਕੀਆਂ। ਇਹ ਸੋਚਣਾ ਮਰਕਜ਼ੀ ਹਕੂਮਤ ਤੋਂ ਵੱਖ ਹਿੰਦਕੋ ਬੋਲਣ ਵਾਲਿਆਂ ਦਾ ਵੀ ਕੋਈ ਹੱਕ ਹੋਣਾ ਚਾਹੀਦਾ ਹੈ, ਕਿਉਂ ਜੇ ਹਿੰਦਕੋ ਉੱਤੇ ਤਵੱਜੋ ਨਾ ਦਿੱਤੀ ਗਈ ਤਾਂ ਇਹ ਖਜ਼ਾਨੇ ਹੌਲੀ ਹੌਲੀ ਖਤਮ ਹੋ ਜਾਣਗੇ। ਹਿੰਦਕੋ ਇੱਕ ਕਦੀਮ ਅਤੇ ਪੁਰਾਣੀ ਕਾਦਾਵਰ ਜ਼ਬਾਨ ਹੈ, ਇਸ ਲਈ ਇਸ ਨੂੰ ਸੰਭਾਲਣਾ, ਇਸ ਦੀ ਹਿਫਾਜ਼ਤ ਕਰਨੀ, ਇਸ ਨੂੰ ਵਧਾਉਣਾ, ਇਸ ਨੂੰ ਸੈਂਸੀ ਜ਼ਬਾਨ ਬਣਾਉਣਾ ਹਿੰਦਕੋ ਦੇ ਆਪਣੇ ਪੁੱਤਰਾਂ ਦਾ ਕੰਮ ਹੈ, ਅਤੇ ਪੁੱਤਰ ਮਾਂ ਦੀ ਖਿਦਮਤ ਕਰਦੇ ਹੀ ਰਹਿੰਦੇ ਨੇ।